आओ ये पावन शब्द बादशाह दरवेश पुत्रां दा दानी सरवंश दानी साहिब कमाल साहिब जमाल तन तन गुरु कलगीधर पातशाह महाराज जी श्री गुरु गोबिंद सिंह महाराज जी ने उस माछीवाड़े के जंगल के जदों साहबजादियां की शहीदी हो गई तो होर बेअंत सिंह की शहीदी हो गई चमकौरगढ़ी दे विच फिर दसवें पातशाह महाराज जी उस चमकौर की गढ़ी दे विचों जिथे गुरु कलगीधर पातशाह महाराज जी ने पंजां प्यारियां दे हुक्म दे अगे शीश झुका दिता सी क्योंकि पंजां प्यारियां ने हुक्म कर दिता महाराज जी जेकर तुसी जिउंदे रहे तां होर बेअंत खालसा पैदा कर लवोंगे जे तुसी इत्थे अपनी शहीदी पा दित्ती कुरबानी दे दित्ती तां शायद हो सकता है कि जिहड़ा खालसा है वह तैयार वर तैयार ना रह सके। उस वक्त भाई दया सिंह दे मुखी सन पंजां प्यारियां दे रूप दे विच हुक्म कर दिता ए गुरु कलगीधर पातशाह महाराज जी तुसी इस चमकौर दी गढ़ी नूं छड्ड के चले जाओ असी बथेरे हाँ लड़न वाले दो साहबजादे तुहाडियां अखां दे सामने शहीद हो गए ने महाराज जी छोटे पुत्र जरूर उन्हां मुगलां दे उन्हां जरवाणियां दे हथ आ गए होणगे उन्होंने भी शहीदियां पा देणियां ने मानो सारा परिवार कुरबान करके उस माछीवाड़े जंगल दे विच उस अकाल पुरख परमात्मा का एक जिहड़ा मैसेज सी उसनूं गुरु कलगीधर पातशाह महाराज ने इस शब्द रूप दे विच उस परमात्मा दे चरणां दे विच बेनती कीती है मित्र प्यारे नूं हाल मुरीदां दा कहना। देखो आप संगतां जिहड़ियां गईयां होणगियां उस चमकौरगढ़ी जिहड़ी शहर है चमकौर साहिब उस पवित्र स्थान तो जेकर असी उस जगह की मिणती करिए माछीवाड़े तक तां तुसी अंदाजा लगाओ 30 किलोमीटर का जिहड़ा रस्ता है दसम पिता महाराज ने अद्धी रात नूं हनेरी रात अते बहुत ठंड की जिहड़ी रुत सी बहुत दी सर्दी मीह पै रहे है तां किहो जिहा रस्ता होवेगा जंगल बियावान उस समय तां इहो जिहे रस्ते भी नहीं सन किहो जिहे रस्ते दे विचों महाराज जी गुजर के उस चमकौरगढ़ी तो लैके माछीवाड़े जंगल तक जिथे झिड़ा साहिब गुरद्वारा है 30 किलोमीटर का रस्ता महाराज जी ने पैदल चल के उस स्थान पर जाके थोड़ा जिहा विश्राम किया। सो गुरु कलगीधर पातशाह महाराज ने जदों उस आपां एक दो विचारां साझियां करके समाप्ति करिए उस तो पहला जो गुरु कलगीधर पातशाह महाराज ने चमकौरगढ़ी दे विच जिहड़ा भाई संगत सिंह सी उहदा सरूप जिहड़ा चेहरा सी उह गुरु कलगीधर पातशाह महाराज जी दे नाल हूबहू मिलदा सी मानो बहुत जिहड़े चक्कर चिहन सन फेस दे दाड़े दे दस्तार दे कद काट शरीर दा इहो जिहा बणतर सी भाई संगत सिंह दा मानो गुरु कलगीधर पातशाह महाराज दे फेस नूं शरीर नूं भुलेखा पा दिंदा सी। जदों दसम पिता महाराज ने चमकौरगढ़ी नूं छड्डण दी तैयारी कीती है अपनी बहुत ही कीमती जिहड़ी कलगी सी तां भाई संगत सिंह दे सीस ते सजा दित्ती दो विचारा मैं एक जिहड़ी साहबजादियां दा जिथे संस्कार होया सी उस धरती दी विचार तुहाडे सामने रखां अते जिहड़ी उह कलगी है दसम पिता महाराज जी जिहड़ी भाई संगत सिंह दे शीश ते सुभायमान कीती सी महाराज जी ने सो ज़्यादा डिटेल दे विच जदों शहीदी हो गई भाई संगत सिंह दी तां उस समय की होया उहनां मुगलां ने पता की कीता उह भाई संगत सिंह दा सिर जिहड़ा सी उह धड़ तों अलग करके ਉਹ ਪਹੁੰਚਾਇਆ ਸੀ ਸੂਬਾ ਸਰਹੰਦ ਫਤਿਹਗੜ੍ਹ ਦੀ ਧਰਤੀ ਦੇ ਉੱਪਰ ਉੱਥੇ ਉਹਨਾਂ ਨੂੰ ਪਤਾ ਹੀ ਨਾ ਲੱਗ ਸਕਿਆ ਕਿ ਇਹ ਸੀਸ ਜਿਹੜਾ ਹੈ ਜਿਹੜਾ ਸਿਰ ਹੈ ਇਹ ਗੁਰੂ ਗੋਬਿੰਦ ਸਿੰਘ ਜੀ ਦਾ ਹੈ ਕਿ ਇਹ ਕਿਸੇ ਹੋਰ ਦਾ ਪਤਾ ਹੀ ਨਹੀਂ ਲੱਗਿਆ ਉਹਨਾਂ ਨੂੰ ਸ਼ਨਾਖਤ ਨਹੀਂ ਹੋਈ ਤਾਂ ਉਸ ਤੋਂ ਬਾਅਦ ਜਿਹੜਾ ਉਹ ਸੀਸ ਸੀ ਭਾਈ ਸੰਗਤ ਸਿੰਘ ਦਾ ਉਸਨੂੰ ਦਿੱਲੀ ਦਰਬਾਰ ਦੇ ਵਿੱਚ ਪਹੁੰਚਾਇਆ ਗਿਆ ਦਰਬਾਰ ਦੇ ਵਿੱਚ ਉੱਥੇ ਔਰੰਗਜ਼ੇਬ ਹੋਰ ਬੇਅੰਤ ਜਿਹੜੇ
ਮੰਤਰੀ ਸਨ ਦਰਬਾਰ ਦੇ ਵਿੱਚ, ਉਹਨਾਂ ਨੇ ਦੇਖਿਆ ਪਰ ਸ਼ਨਾਖਤ ਹੋਈ, ਉਹਨਾਂ ਨੇ ਇਨਕਾਰ ਕਰ ਦਿੱਤਾ ਕਿ ਇਹ ਜਿਹੜਾ ਸੀਸ ਹੈ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਨਹੀਂ ਹੈ, ਤੁਹਾਨੂੰ ਭੁਲੇਖਾ ਪੈ ਗਿਆ, ਕਿਸੇ ਹੋਰ ਸਿੱਖ ਦਾ ਤੁਸੀਂ ਸਿਰ ਵੱਢ ਕੇ ਲੈ ਕੇ ਆਏ ਹੋ। ਤਾਂ ਉਸ ਤੋਂ ਬਾਅਦ ਜਦੋਂ ਜ਼ਿਆਦਾ ਪਰਿਵਾਰ ਦੀ ਫੈਮਿਲੀ ਅਪਰੋਚ ਹੋਣ ਕਰਕੇ ਕਿਵੇਂ ਨਾ ਕਿਵੇਂ ਭਾਈ ਸੰਗਤ ਸਿੰਘ ਦੇ ਪਰਿਵਾਰ ਨੇ ਬੜੀ ਮਿਹਨਤ ਦੇ ਨਾਲ ਪਤਾ ਕੀ ਕੀਤਾ ਸੀ, ਉਸ ਸਿਰ ਨੂੰ ਲਿਆ, ਉਸ ਸੀਸ ਨੂੰ ਦਰਬਾਰ ਦੇ ਵਿੱਚੋਂ ਲੈ ਕੇ ਕਿਵੇਂ ਨਾ ਕਿਵੇਂ ਉਹਨਾਂ ਦੀ ਅਪਰੋਚ ਸੀ ਥੋੜ੍ਹੀ ਬਹੁਤੀ, ਉਹਨਾਂ ਨੇ ਲੈ ਕੇ ਆਪਣੇ ਨਗਰ ਵਿਖੇ ਉਸ ਜਿਹੜੀ ਕਲਗੀ ਸੀ ਉਸ ਨੂੰ ਬੜਾ ਸੰਭਾਲ ਕੇ ਰੱਖਿਆ। ਮੈਂ ਕਲਗੀ ਦੀ ਵਿਚਾਰ ਕਰ ਰਿਹਾ ਅਤੇ ਸਾਹਿਬਜ਼ਾਦਿਆਂ ਦੀ ਧਰਤੀ ਜਿੱਥੇ ਉਹਨਾਂ ਨੂੰ ਸੰਸਕਾਰ ਕੀਤਾ ਗਿਆ ਸੀ, ਦੋ ਵਿਚਾਰਾਂ ਤੁਹਾਡੇ ਸਨਮੁਖ ਰੱਖ ਰਿਹਾ ਹਾਂ। ਤਾਂ ਉਸ ਕਲਗੀ ਨੂੰ ਉਸ ਪਰਿਵਾਰ ਨੇ ਆਪਣੇ ਘਰੇ ਰੱਖ ਕੇ ਸੰਸਕਾਰ ਕਰ ਦਿੱਤਾ ਸਿਰ ਦਾ। ਉਸ ਤੋਂ ਬਾਅਦ ਜਦੋਂ ਸਮਾਂ, ਉਸ ਤੋਂ ਬਾਅਦ ਜਦੋਂ ਸਿਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉਹਦਾ ਰਾਜ ਕਾਇਮ ਹੋਇਆ, ਉਹਨੇ ਪਤਾ ਕੀਤਾ, ਉਹਨੂੰ ਪਤਾ ਲੱਗਿਆ ਕਿ ਇਹਨੇ ਥੋੜ੍ਹੀ ਜਿਹੀ ਨੌਲੇਜ ਦੱਸੀ ਕਿ ਜਿਹੜੀ ਕਲਗੀ ਹੈ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੀ, ਉਹ ਭਾਈ ਸੰਗਤ ਸਿੰਘ ਦੇ ਸਿਰ 'ਤੇ ਸਜਾਈ ਸੀ ਮਹਾਰਾਜ ਜੀ ਨੇ। ਉਹ ਫਤਿਹਗੜ੍ਹ ਤੋਂ ਸਰਹੰਦ ਤੋਂ ਹੁੰਦੀ ਹੋਈ ਦਿੱਲੀ ਦਰਬਾਰ ਪਹੁੰਚੀ ਸੀ, ਉਹਦੇ ਪਰਿਵਾਰ ਕੋਲ ਇਸ ਸਮੇਂ ਮੌਜੂਦ ਹੈ। ਫਿਰ ਭਾਈ ਰਣਜੀਤ ਸਿੰਘ ਨੇ ਕਿਵੇਂ ਨਾ ਕਿਵੇਂ ਮਹਾਰਾਜਾ ਸਿਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਉਸ ਕਲਗੀ ਨੂੰ ਹਾਸਿਲ ਕਰਨ ਵਾਸਤੇ, ਉਹਨਾਂ ਦਾ ਕੋਈ ਪੋਤਾ ਪੜਪੋਤਾ ਅੱਗੇ ਅੰਸ਼ ਵੰਸ਼ ਵਿੱਚੋਂ ਸੀ, ਨਗਰ ਦੇ ਵਿੱਚ ਰਹਿ ਰਹੇ ਸੀ। ਤਾਂ ਮਹਾਰਾਜਾ ਰਣਜੀਤ ਸਿੰਘ ਨੇ ਉਸਨੂੰ ਬੁਲਾਇਆ, ਉਹਦਾ ਨਾਮ ਸੀ ਭਾਈ ਭਾਰਾ ਸਿੰਘ। ਭਾਈ ਭਾਰਾ ਸਿੰਘ ਨੂੰ ਜਦੋਂ ਮਹਾਰਾਜਾ ਰਣਜੀਤ ਨੇ ਕਿਹਾ ਕਿ ਪਤਾ ਲੱਗਿਆ ਕਿ ਦਸਮ ਪਿਤਾ ਮਹਾਰਾਜ ਦੀ ਕਲਗੀ ਤੁਹਾਡੇ ਪਰਿਵਾਰ ਦੇ ਵਿੱਚ ਹੈ, ਘਰ ਦੇ ਵਿੱਚ ਹੈ, ਉਹਨੇ ਸਾਰੀ ਵਾਰਤਾ ਦੱਸ ਦਿੱਤੀ ਕਿ ਹਾਂ ਕਿ ਉਹ ਬੇਅੰਤ ਕੀਮਤੀ ਜਿਹੜੀ, ਭਾਵੇਂ ਉਹਦੇ ਵਿੱਚ ਹੀਰੇ ਲਾਲ ਕੋਈ ਜੜੇ ਨਹੀਂ ਸੀ, ਪਰ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਇੰਨੀ ਬੇਅੰਤ ਜਿਹੜੀ ਪ੍ਰਾਈਸਲੈਸ ਜਿਹੜੀ ਕਲਗੀ ਹੈ ਉਹਦੀ ਕੋਈ ਕੀਮਤ ਨਹੀਂ, ਉਸ ਕਲਗੀ ਨੂੰ ਇਹਨਾਂ ਦੇ ਘਰ ਦੇ ਵਿੱਚ ਰੱਖਿਆ ਹੈ। ਮਹਾਰਾਜਾ ਰਣਜੀਤ ਸਿੰਘ ਕਹਿੰਦਾ ਮੇਰੇ ਕੋਲੋਂ ਤੁਸੀਂ ਜੋ ਕੁਝ ਲੈਣਾ ਹੈ ਲੈ ਲਵੋ, ਕਹਿੰਦੇ ਮੈਨੂੰ ਉਹ ਕਲਗੀ ਦੇ ਦੇਵੋ ਦਸਮ ਪਿਤਾ ਮਹਾਰਾਜ ਦੀ। ਫਿਰ ਕੀ ਹੋਇਆ ਉਸ ਸਮੇਂ, ਦੇਖੋ ਉਸ ਸਮਿਆਂ ਦੇ ਵਿੱਚ ਸਿਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਰਬਾਰ ਦੇ ਵਿੱਚ ਤਕਰੀਬਨ 1,25,000 ਦੀ ਜਿਹੜੀ ਮੋਹਰ ਸੀ ਖਜ਼ਾਨੇ ਦੇ ਵਿੱਚ ਮੌਜੂਦ ਸੀ, ਉਹ 1,25,000 ਜਿਹੜੀ ਮੋਹਰ ਸੀ ਸੋਨੇ ਦੀ, ਸਿਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਉਸ ਭਾਈ ਭਾਰਾ ਸਿੰਘ ਦੀ ਝੋਲੀ ਦੇ ਵਿੱਚ ਪਾ ਦਿੱਤੀ। ਕਹਿੰਦਾ ਮੈਨੂੰ ਇਹ ਜਿਹੜੀ ਕਲਗੀ ਹੈ ਇਹ ਮੈਨੂੰ ਦੇ ਦੇਵੋ। ਪਰਿਵਾਰ ਨੇ ਬੇਨਤੀ ਕਰੀ ਸਿਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ, ਉਹ ਕਲਗੀ ਦੇ ਦਿੱਤੀ। ਮੰਨੋ ਦੁਨੀਆ ਦੀ ਜਿਹੜੀ ਸਭ ਤੋਂ ਕੀਮਤੀ ਵਸਤੂ ਸੀ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਕਲਗੀ ਵਿਸਤਾਰ ਵਾਲੀ, ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਮਹਿਲ ਦੇ ਵਿੱਚ ਜਾ ਕੇ ਜਿਹੜੀ ਗੁੰਮਟੀ ਸੀ ਉੱਚੇ ਮਹਿਲ ਦੇ ਵਿੱਚ, ਉੱਥੇ ਜਿੱਥੇ ਮਹਾਰਾਜ ਦਾ ਭਾਵਨ ਸਰੂਪ ਪ੍ਰਕਾਸ਼ ਕੀਤਾ ਹੋਇਆ ਸੀ, ਜਦੋਂ ਹਰ ਰੋਜ਼ ਮਹਾਰਾਜਾ ਸਿਰੇ ਪੰਜਾਬ ਰਣਜੀਤ ਸਿੰਘ ਜੀ ਜਾਇਆ ਕਰਦੇ ਸਨ ਨਮਸਕਾਰ ਕਰਨ ਵਾਸਤੇ, ਤਾਂ ਉਸ ਕਲਗੀ ਨੂੰ ਆਪਣੇ ਸਿਰ 'ਤੇ ਰੱਖ ਕੇ ਨਮਸਕਾਰ ਕਰਿਆ ਕਰਨ, ਕਿਉਂਕਿ ਦੁਨੀਆ ਦੀ ਸਭ ਤੋਂ ਮਹਿੰਗੀ ਵਸਤੂ ਮਹਾਰਾਜਾ ਰਣਜੀਤ ਸਿੰਘ ਨੇ ਪ੍ਰਾਪਤ ਕਰ ਲਈ। ਇੱਧਰ ਜਿਹੜੀ ਟੋਡਰ ਮੱਲ ਨੇ ਸੋਨੇ ਦੀਆਂ ਮੋਹਰਾਂ ਦੇ ਕੇ ਖੜੀਆਂ ਮੋਹਰਾਂ 4 ਸਕੁਅਰ ਮੀਟਰ ਜਿੰਨੀ ਕੁ ਜਗ੍ਹਾ ਜਿਹੜੀ ਸੀ 3 ਸਰੀਰਾਂ ਵਾਸਤੇ ਚਾਹੀਦੀ ਸੀ ਨਾ, ਕਿਉਂਕਿ ਉਹਨਾਂ ਨੇ ਕਹਿ ਦਿੱਤਾ ਜੀ ਵਜੀਦ ਖਾਨ ਨੇ ਕਿ ਮੁਸਲਮਾਨੀ ਧਰਤੀ 'ਤੇ ਕੋਈ ਸੰਸਕਾਰ ਨਹੀਂ ਕਰ ਸਕਦਾ ਕਿਸੇ ਬਾਗੀ ਦਾ, ਕਿਸੇ ਹਿੰਦੂ ਦਾ, ਨਾ ਕਿਸੇ ਸਿੱਖ ਦਾ, ਕਿਉਂਕਿ ਮੁਸਲਮਾਨੀ ਧਰਤੀ ਹੈ। ਤਾਂ ਉਸ ਸਮੇਂ ਫਿਰ ਟੋਡਰ ਮੱਲ ਨੇ ਬੇਨਤੀ ਕਰਕੇ ਕਿਹਾ ਸੀ ਕਿ ਮੈਂ ਆਪਣਾ ਸਭ ਕੁਝ ਵੇਚ ਦਿਆਂਗਾ, ਮੈਨੂੰ ਇਹ ਜਿਹੜੇ ਸਰੀਰ ਨੇ ਇਹਨਾਂ ਦਾ ਸੰਸਕਾਰ ਕਰ ਲੈਣ ਦਿਓ। ਤਾਂ ਉਸ ਸਮੇਂ ਸੋਨੇ ਦੀਆਂ ਮੋਹਰਾਂ ਜਿਹੜੀਆਂ ਸਨ, ਗੋਲਡ ਕੋਨ ਜਿਹੜੀ ਸੀ, ਖੜੀਆਂ ਮੋਹਰਾਂ ਤਕਰੀਬਨ 78,000 ਉਸ ਸਮੇਂ ਦੀ ਮੋਹਰ ਬਣਦੀ ਸੀ, ਜਿਹਦੀ ਅੱਜ ਦੀ ਕੀਮਤ 2,50,00,000 ਕਰੋੜ ਬਣਦੀ ਹੈ। ਇੰਨੀ ਕੀਮਤੀ ਜਿਹੜੀ ਵਰਲਡ ਦਾ ਰਿਕਾਰਡ ਹੈ, ਨਾ USA ਦੇ ਵਿੱਚ, ਨਾ UK ਦੇ ਵਿੱਚ, ਨਾ ਅਰਬ ਕੰਟਰੀਆਂ ਦੇ ਵਿੱਚ ਇੰਨੀ ਕੋਈ ਵਰਲਡ ਦਾ ਰਿਕਾਰਡ ਹੈ। ਕੋਈ ਜ਼ਮੀਨ ਮਹਿੰਗੀ ਨਹੀਂ ਜਿੱਥੇ ਕੇਵਲ ਅਤੇ ਕੇਵਲ 3 ਸਰੀਰਾਂ ਦਾ ਸੰਸਕਾਰ ਕਰਨ ਵਾਸਤੇ ਟੋਡਰ ਮੱਲ ਨੇ ਉਸ ਪਵਿੱਤਰ ਜਗ੍ਹਾ ਨੂੰ ਖਰੀਦਿਆ ਸੀ। ਵਰਲਡ ਦਾ ਰਿਕਾਰਡ ਹੈ ਕੋਈ ਇਹ ਤੋਂ ਵੱਧ ਕੋਈ, ਬਲਕਿ ਕੋਈ ਜ਼ਮੀਨ ਨਹੀਂ, ਕੋਈ ਧਰਤੀ ਨਹੀਂ, ਉਹ ਇੰਡੀਆ ਦੇ ਵਿੱਚ ਪੰਜਾਬ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਸਰਹੰਦ ਦੀ ਧਰਤੀ 'ਤੇ ਹੈ, ਅਤੇ ਸਾਹਿਬਜ਼ਾਦਿਆਂ ਦਾ ਅਤੇ ਮਾਤਾ ਗੁਜਰ ਕੌਰ ਦਾ ਸੰਸਕਾਰ ਕੀਤਾ ਸੀ। ਆਓ ਮੈਂ ਆਪਣੇ ਆਪ ਜੀ ਦੇ ਸਾਹਮਣੇ ਦੋ ਵਿਚਾਰਾਂ ਸਨਮੁਖ ਰੱਖੀਆਂ ਸੀ, ਇੱਕ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ, 10ਵੇਂ ਪਾਤਸ਼ਾਹ ਮਹਾਰਾਜ ਦੀ ਕਲਗੀ
ਸਿਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਖਰੀਦੀ ਸੀ। ਸਭ ਤੋਂ ਮਹਿੰਗੀ ਕਲਗੀ ਦੁਨੀਆਂ ਦੇ ਵਿੱਚ ਉਹ ਜਿਹੜੀ ਅੱਜ ਜਿਹੜੀ ਬ੍ਰਿਟਿਸ਼ ਗੌਰਮੈਂਟ ਦੇ ਕੋਲ ਹੈ, ਉਹਨਾਂ ਨੇ ਨਹੀਂ ਦਿੱਤੀ। ਸਮਾਂ ਇਹੋ ਜਿਹਾ ਚੱਲ ਰਿਹਾ ਜਦੋਂ ਉਹਨਾਂ ਨੇ ਨਹੀਂ ਦਿੱਤੀ ਬ੍ਰਿਟਿਸ਼ ਗੌਰਮੈਂਟ ਨੇ। ਉਹ ਇੰਗਲੈਂਡ ਦੇ ਵਿੱਚ ਸਵਾਇਮਾਨ ਹੈ, ਸੰਜੋਤ ਹੈ, ਜਿਹੜੀ ਅੱਜ ਜਗ੍ਹਾ ਹੈ ਸਭ ਤੋਂ ਮਹਿੰਗੀ ਜਗ੍ਹਾ, ਜਿੱਥੇ ਸਾਹਿਬਜ਼ਾਦਿਆਂ ਦਾ ਮਾਤਾ ਗੁਜਰ ਕੌਰ ਦਾ ਸੰਸਕਾਰ ਕੀਤਾ ਗਿਆ ਸੀ, ਉਹ ਸਾਡੇ ਖਾਲਸਾ ਪੰਥ ਕੋਲ ਉਹ ਮੌਜੂਦ ਹੈ। ਅੱਜ ਕੋਈ ਦੁਨੀਆਂ ਦਾ ਕੋਈ ਵੀ ਉਸ ਦੀ ਕੀਮਤ ਪਾ ਦੇਵੇ, ਸਿੱਖ ਕੌਮ ਉਸ ਪਵਿੱਤਰ ਧਰਤੀ ਨੂੰ ਨਹੀਂ ਵੇਚੇਗਾ, ਨਾ ਕੋਈ ਖਰੀਦ ਸਕਦਾ ਹੈ। ਕਿਸੇ ਵਿੱਚ ਹਿੰਮਤ ਹੈ ਨਹੀਂ ਕਿ ਉਸ ਪਵਿੱਤਰ ਧਰਤੀ ਨੂੰ ਖਰੀਦ ਸਕੇ। ਸੋ ਅੱਜ ਬੜੀ ਪਾਰ ਕਿਰਪਾ ਹੋਈ ਹੈ, ਅੱਜ ਸਾਰੀਆਂ ਸੰਗਤਾਂ ਵੱਲੋਂ, ਸਾਰੇ ਨੌਜਵਾਨਾਂ ਵੱਲੋਂ ਅੱਜ ਰਲ ਕੇ ਇਹ ਜੋੜਾ ਜਿਹੜਾ ਜੋਤੀ ਜੋਤ ਦਿਹਾੜਾ ਜਾਂ ਸ਼ਹੀਦੀ ਦਿਹਾੜੇ ਦੇ ਸਨਮੁੱਖ ਜਿਹੜਾ